रमजी राजा उन आगा टोरी पे हुड़क दी हमने मसेंट हुई हमने टोरी हमने अगो तू जड़ागा ब्रेकर ना टूटना है का स्टेला ना अर्थफेयर में मट्ठा ही टूटना है का तेरे तक गुलाग जावा तो मेरी गाल सुन ला ओके मैनू तेरी ये गाल बिल्कुल चंगी नहीं लगदी ओके अड़ी मैं इंदे विच देख दे ਇੱਥੇ ਉਗਰੇੜੀ ਰੱਖੀ ਹੋਈ ਹੈ ਮੈਂ ਕਿਹਾ ਚਲੋ ਸੁਬਾ ਨਾਲ ਉੱਠੀ ਸਾਂ ਉਗਰੇੜੀ ਪੜ ਸਾਂ ਨਾਲ ਮੈਂ ਜਾਗ ਦੇ ਵਿੱਚ ਦੁੱਧ ਰੱਖਿਆ ਹੋਇਆ ਹਾਂ ਚਾਵਲਾਂ ਦੇ ਉੱਤੇ ਉਗਰੇੜੀ ਤੇ ਪਾ ਕੇ ਦੁੱਧ ਮੈਂ ਖਾ ਸਾਂ ਤੂੰ ਲੱਗੀ ਆਈ ਹੈ ਉਠੀਂਦੀ ਲੱਗੀ ਆਈ ਹੈ ਦੇਗ ਨੂੰ ਧੋ ਛੱਡਿਆ ਦੋਤਾ ਤੇ ਕੀਤਾ ਚੰਗਾ ਇਹਦੇ ਵਿੱਚ ਬਿੱਲੀ ਵੱਧੀ ਆਈ ਤੇ ਮੈਂ ਆਖਿਆ ਦੇਗ ਹੁਣ ਵਿੱਚ ਪਲੀਤ ਹੋ ਗਈ ਤੇ ਮੈਂ ਸਾਬਣ ਰੇਤਾ ਸਾੜ ਕੇ ਤੇ ਪਾਕ ਕਰ ਦਿੱਤੀ ਤੇ ਤਾਂ ਹੀ ਚਾਵਲ ਜੋ ਸੱਟੇ ਮੈਂ ਤੇਰੇ ਗਤੋਂ ਮਾਰ ਕੇ ਤੇਰੇ ਦੰਦ ਬੰਨ ਛੱਡਾਂ ਆ ਬੇਵਕੂਫਾ ਬਿੱਲੀ ਕੋ ਪਲੀਤ ਹੁੰਦੀ ਹੈ ਤੈਨੂੰ ਪਤਾ ਮੈਂ ਕਈ ਵਾਰੀ ਬਿੱਲੀਆਂ ਦੇ ਨਾਲ ਰਲ ਕੇ ਖਾ ਲੈਣਾ ਬਸ ਲੈਣ ਤੇ ਗਈ ਹੁਣ ਬਕਵਾਸ ਨੇ ਮੈਂ ਕੀਤੀ ਜਗਾ ਦੇਖ ਚਾ ਬਿੱਲੀਆਂ ਦਾ ਝੂਠਾ ਖਾ ਜਾ ਤੇਰੀ ਤੇ ਬਸ ਆਦਤ ਹੈ ਤੈਨੂੰ ਸਾੜ ਪਿਆ ਰਹਿੰਦਾ ਮੇਰੇ ਨਾਲ ਮੈਂ ਤੈਨੂੰ ਖਾਂਦਾ ਪੀਂਦਾ ਪੁੱਜਦਾ ਨਹੀਂ ਆ ਮੈਨੂੰ ਕੀ ਸਾੜ ਪੈਣਾ ਹੈਗਾ ਮੈਂ ਕੋਲ ਵਿੱਚ ਬਿੱਲੀ ਵਧੀ ਹੈ ਕਿ ਤੇ ਮੈਂ ਦੇਖ ਨੂੰ ਵੀ ਦੋਵਾਂ ਚ ਚਾਵਲ ਜ ਬਾਹਰ ਚ ਸੱਟਾ ਮੈਨੂੰ ਕੀ ਪਤਾ ਤੂੰ ਉਹਨਾਂ ਦਾ ਬਿੱਲੀਆਂ ਤੋਂ ਝੂਠਾ ਖਾਵਣਾ ਤੂੰ ਨਾ ਹੈਗਾ ਛੱਡ ਮੈਨੂੰ ਤਮੀ ਜੀ ਨਾ ਕੀਤੀ ਕਰ ਮੇਰੇ ਨਾਲ ਤੂੰ ਮੇਰੇ ਨਾਲ ਤਮੀ ਜੀ ਨਾ ਕੀਤੀ ਕਰ ਉਹਨੇ ਸ਼ਾਦੀ ਲਗਾਰ ਛੱਡਾ ਪੇ ਮੰਗਣੀਆਂ ਵਾਲਾ ਤੇ ਮੈਂ ਆਈ ਵਾਪਸ ਵਾ ਕੇ ਜਾਵਾਂ ਤੇ ਕੱਲਾ ਉੱਥੇ ਬਾਂਡਾ ਕੂਚਦਾ ਬੈਠਾ ਮੈਂ ਉਹਨਾਂ ਦੇ ਤੇ ਬੋਖਰਾ ਫੇਰਦਾ ਬੈਠਾ ਤੇ ਬਾਂਡੇ ਤੋਂ ਹੀ ਦੋਵਣੇ ਨੇ ਬਾਂਡੇ ਮੈਂ ਕੋਈ ਨਹੀਂ ਦੋਵਣੇ ਆ ਤੇ ਫਿਰ ਚੁੱਪ ਕਰਕੇ ਅਗਰ ਮੇਰੇ ਕੋਲ ਕੰਮ ਲੈਣਾ ਹੁੰਦਾ ਤੇ ਚੁੱਪ ਕਰ ਗਿਆ ਕਰ ਮੇਰੇ ਕੋ ਬੋਲੇ ਨਾ ਕਰ ਨਾ ਮੇਰੇ ਬਾਹਾਂ ਛਾਵਾਂ ਮਰੋੜੀਆਂ ਜਦੋਂ ਲਾਗ ਵਾਲੇ ਪੈਸੇ ਢੀਂਦੇ ਨੇ ਸਭ ਤੋਂ ਪਹਿਲੇ ਤੋਂ ਹੀ ਆਖਣਾ ਹੁੰਦਾ ਮੈਂ ਨਵਾਂ ਛੂਟ ਲੈਵਾਂ ਮੈਂ ਨਵੀਂ ਕਿੱਥੇ ਲੈਵਾਂ ਤੇ ਚੰਗਾ ਕਰਨੀ ਹੈਗੀ ਆ ਉੱਥੇ ਕੰਮ ਨਹੀਂ ਕਰਨੀ ਆ ਕੂਚੀਆਂ ਕਰਨੀਆਂ ਉਹਨਾਂ ਦੀਆਂ ਤੂੰ ਐਵੇਂ ਨਹੀਂ ਲੈ ਕੇ ਦੇ ਨੱਲਾ ਵਾਸਤੇ ਕਿ ਮੇਰੀ ਸਵਾਣੀ ਹੈ ਕਿ ਚਲ ਮੈਂ ਲੈ ਕੇ ਦੇਵਾਂ ਚਾ ਹੁਣ ਘਣਾ ਮੂੰਹ ਮਾਰਸੇ ਤਾਂ ਮੈਂ ਦੇਖ ਤੇਰੇ ਸਿਰੇ ਠੋਕ ਦੇਣੀ ਹੈ ਐਵੇਂ ਸਿਰੇ ਠੋਕ ਸੇ ਪਿਆ ਗਾ ਟੁਰ ਚੁੱਪ ਕਰਕੇ ਚੁੱਪ ਕਰਕੇ मैं ते मेरा दिल भर जानी दुनिया ते प्यार कहानी सामा च आए तूफान मौसम आए बेईमान मैं ते मेरा दिल भर जानी दुनिया ते प्यार कहानी चौकी बस कर रमन दी और रोई रख सेंगा रोमन आ तो और मैं की करा तू मेरे ना चंगी कर दी पी तेनू पता तू मेरा बचपन दा प्यार है ते तेनू मैं क्या तू मेरे ना शादी करनी है हुन तू आगा शादी कर दी पई ओ कर लो गल वे तू अगर मेरे नाल प्यार करदा मैं भी तेरे नाल प्यार करदी हां लेकिन की करा मैं अपनी मां दे हाथू मजबूर हां मां नु तू पर फैला तू मेरी एक गल मान जावे ना यकीन कर आपा लखां दे राज सा जिवें आ सारे घर दे विच कोई भी नहीं नवंदा आपा दोवें तितरियां वाज आई छोकी मां नु रवा के भला मैं खुश रहसांगी मैं कदम ना चाह सकदी हां ना मैं चावणा ते ए गल तू भी ना कर जे मोर तू ए नहीं ना कदम चाह सकनी है ते मेरे जना ਤਿਆਰੀਆਂ ਵਟ ਮੈਂ ਉੱਥੇ ਕਿਸੇ ਟਰੈਕ ਕੇ ਜਬਾ ਸੇ ਸਿਰ ਦੇ ਕੇ ਉਂਝ ਹੀ ਮਰ ਜਾਣਾ ਸ਼ੱਕੀ ਤੂੰ ਮਰਨ ਮਰਾਣ ਦੀਆਂ ਗੱਲਾਂ ਨਾ ਕਰ ਇੱਕ ਵਾਰੀ ਮੇਰੀ ਸ਼ਾਦੀ ਹੋ ਲੈਣ ਦੇ ਅੰਮਾ ਦੀ ਗੱਲ ਪੂਰੀ ਹੋ ਲੈਣ ਦੇ ਉਹਨੂੰ ਮੈਂ ਜ਼ਹਿਰ ਦੇ ਕੇ ਤੇ ਆ ਜਾਸਾਂ ਜਾਨ ਛੁੱਟਦੀ ਆ ਜ਼ਹਿਰ ਦੇ ਕੇ ਆ ਜਾਸੇ ਜਾਨ ਛੁੱਟਦੀ ਕਿੱਡਾ ਸੋਨਾ ਸੋਚੀ ਖਲੀ ਉਹ ਮਰ ਗਿਆ ਸੀ ਤਾਂ ਪਿੱਛੇ ਜੇਲਾ ਮੈਂ ਭੋਗਦਾ ਵਸਾ ਇਹ ਕਤਲ ਮੇਰੇ ਤੇ ਪਵਣਾ ਹੀ ਇਹ ਸੋਚੀ ਵੀ ਨਾ ਜੇ ਮੇਰੇ ਨਾਲ ਸ਼ਾਦੀ ਕਰਨੀ ਤਾਂ ਹੁਣੇ ਕਰ ਲਾ ਨਹੀਂ ਤਾਂ ਜਵਾਬ ਦੇ ਮੈਂ ਆ ਜਿਹੜਾ ਬਦਰੇਰ ਬਦਰੇਰ ਮੁੱਦਾ ਮੂੰਹ ਕਰਕੇ ਗੱਲਾਂ ਕੀਤੀ ਜਾਂਦੇ ਨੇ ਮੈਂ ਸਾਰੀਆਂ ਸੋਹਣੀ ਖਲੀਆਂ ਤੁਹਾਡੀਆਂ ਹਾਂ ਮੈਂ ਚੌਕੀ ਆ ਜਿਹੜੇ ਘਰ ਚ ਖਾਂਦੇ ਨੇ ਨਿਮਕ ਉਸੇ ਘਰ ਚ ਮੂਤਰਦੇ ਨੇ ਤੈਨੂੰ ਚੰਗਾ ਪਹਿਲਾਂ ਪਤਾ ਹੈਗਾ ਮੈਂ ਆਦੇ ਗ੍ਰਾਹ ਲਵਿਸਤਾ ਕਰਦੀ ਪਈ ਆ ਤੇ ਤੂੰ ਆ ਮੇਰੇ ਦਿਲ ਕਿਉਂ ਪੱਟੀ ਖੜੋਤਾ ਮੈਂ ਕਿਦੂ ਪੱਟੀ ਖਲਾ ਮੇਰੇ ਚਾਚੇ ਦਾ ਘਰ ਹੁਣ ਮੈਂ ਆ ਜਾ ਹੀ ਨਹੀਂ ਸਕਣਾ ਮੇਰਾ ਆਇਆ ਤੈਨੂੰ ਨਹੀਂ ਪੁੱਜਿਆ ਤੇਰੇ ਚਾਚੇ ਦਾ ਘਰ ਆਏ ਮੈਂ ਆਨੀ ਆ ਤੇਰੇ ਚਾਚੇ ਦਾ ਘਰ ਮੈਂ ਤੇ ਚਿੱਕਦੀ ਨਹੀਂ ਹੈਗੀਆਂ ਮੈਂ ਗ੍ਰਾਹ ਰਿਸ਼ਤਾ ਦਿੰਦੀ ਪਈ ਆ ਤੂੰ ਮੇਰੇ ਦਿਨ ਪੱਟੀ ਖੜੋਤਾ ਹੈਗਾ ਮੈਂ ਕਿਦੂ ਪੱਟੀ ਖਲਾ ਤੇਰੀ ਦੀ ਫਿਡਰ ਪਿੰਦੀ ਹੈ ਤੇ ਮੈਂ ਸੁਣੀ ਨਹੀਂ ਖੋਤੀ ਹੈਗੀਆਂ ਸੁਣੀ ਖਲੋਤੀ ਆ ਤੂੰ ਅੰਮਾ ਤੂੰ ਪਤਾ ਅੰਮਾ ਨਾਲ ਗੱਲ ਹੌਸਲੇ ਨਾ ਕਰ मैनू कीड़े आए ने चंगी बली तो साडी बोई भी आए तो जायदाद ही है उन्हां नाल ਤਾਂ ਅਸੀਂ ਵੱਲ ਕਰਦੇ ਤੇਰੀ ਜਾਇਦਾਦ ਨੂੰ ਮੈਂ ਅੱਗ ਲੈਣੀ ਆ ਤੁਹਾਡੀ ਨੂੰ ਉਹ ਮੇਰਾ ਵਿਰਾਹ ਹੈ ਉਹ ਮੇਰਾ ਖੂਨ ਹੈ ਉਹ ਮੇਰਾ ਬਤਰੀਆ ਹੈ ਤੇ ਵੀ ਤਾਂ ਤੇਰਾ ਖੂਨ ਹੈ ਅੰਮਾ ਮੇਰਾ ਕੋਈ ਬਤਰੀਆ ਬਤਰੀਆ ਨਹੀਂ ਆਏਗਾ ਮੇਰੇ ਕਿਤੋਂ ਖੂਨ ਆਇਆ ਮੇਰਾ ਦੇਵਰ ਦਾ ਪੁੱਤ ਰਹੇਗਾ ਦੇਵਰ ਦਾ ਪੁੱਤ ਰਹੇ ਹਾਂ ਦਿਲ ਤਾਂ ਮੇਰਾ ਐਂ ਕਰਦਾ ਪਿਆ ਉਸ ਸਾਨੂੰ ਅੱਜ ਮੈਂ ਫੈਰ ਮਾਰ ਕੇ ਮਾਰ ਦਿੱਤਾ ਲੈ ਮੰਗਣੀ ਕਰਨ ਆਉਂਦਾ ਕਾਇ ਨਹੀਂ ਤੇ ਮਾਰੀ
ਖੈਰ ਤੈਨੂੰ ਮੈਂ ਵੇਖ ਖੜੇ ਸਾਨ ਨੂੰ ਵੱਡਾ ਬਦਮਾਸ਼ ਤਾਂ ਵੇਖ ਮਾਰ ਤਾਂ ਮੈਂ ਗੱਤਾ ਦਾਰਾ ਸਾਹਿਬ ਜਿਹੜਾ ਹੈ ਨਾ ਮੇਰਾ ਪਿਸਤੌਲ ਉਹ ਉਥੇ ਹੀ ਮੇਰੀ ਡਾਰੀ ਤੇ ਰਹਿ ਗਿਆ ਜਿੱਥੇ ਰਾਤੀ ਮੈਂ ਸੁੱਤਾ ਰਿਹਾ ਨੂੰ ਵੇਖ ਕੇ ਡੱਲਾ ਖੱਤਾ ਕਰ ਜ਼ਿਆਦਾ ਨਾ ਬੋਲਿਆ ਕਰ ਤੂੰ ਅੰਮਾ ਮੇਰੀ ਗੱਲ ਸੁਣ ਜ਼ਬਰਦਸਤੀ ਕਦੀ ਨਹੀਂ ਘਰ ਵਸਦੇ ਹੁੰਦੇ ਮੈਂ ਉਹਦੇ ਨਾਲ ਖੁਸ਼ ਹਾਂ ਤੇ ਮੇਰਾ ਉਹਦੇ ਨਾਲ ਹੀ ਘਰ ਚਾ ਮੈਂ ਕੋਈ ਗਲਤ ਕਦਮ ਨਹੀਂ ਚਾਹਣਾ ਚਾਹਦੀ ਕੋਈ ਤੇਰੀ ਇੱਜ਼ਤ ਨਹੀਂ ਮੈਂ ਖਰਾਬ ਕਰਨਾ ਚਾਹਦੀ ਹਾਂ ਮੈਂ ਤੇਰੀ ਮਿਹਨਤ ਕਰਨੀ ਆ ਹੁਣ ਮਿਹਨਤ ਸ਼ਿਨਤ ਕਰਨ ਦਾ ਕੋਈ ਫਾਇਦਾ ਨਹੀਂ ਹੈ ਹੁਣ ਉਹ ਲੱਗੇ ਆਉਂਦਾ ਤੇ ਮੈਨੂੰ ਕੰਨਿਆ ਨਾ ਕਰੀ ਅੰਮਾ ਲੋਕਾਂ ਦੀਆਂ ਤਾਂ ਬਰਾਤਾਂ ਵਾਪਸ ਵਗ ਜਾਂਦੀਆਂ ਨੇ ਉਹ ਤਾਂ ਹਲੇ ਮੰਗਣੀ ਕਰਨ ਆਉਂਦੇ ਪੈਣੇ ਤੇ ਤੂੰ ਮਿਹਰਬਾਨੀ ਕਰ ਉਹਨਾਂ ਨੂੰ ਚੁੱਪ ਕਰਕੇ ਹਟਾ ਜਾ ਸਨੇ ਮੇਰੀ ਜੀ ਮੈਂ ਉਹਨਾਂ ਲੋਕਾਂ 'ਚ ਨਹੀਂ ਆਈ ਆ ਮੈਂ ਆਦੇ ਬਰਾਦ ਹੁਣ ਮੰਗਣੀ ਕਿਵੇਂ ਹਟਾ ਛੱਡਾਂ ਕਿਵੇਂ ਹਟਾ ਛੱਡਾਂ ਤੂੰ ਉਹਨਾਂ ਨੂੰ ਪਹਿਲੇ ਵੀ ਤਾਂ ਜਵਾਬ ਦੇ ਸਕਣੀ ਆ ਤੇ ਕਾਕਾ ਚੁੱਪ ਕਰ ਬਾਓ ਇਹ ਨਿੱਕੀ ਦੀ ਹਾਈ ਤੇ ਮੇਰੇ ਬਦਰੀਆ ਨਿੱਕਾ ਜੀ ਹਾਂ ਉਦੋਂ ਦੀ ਸਾਰੀ ਗੱਲਾਂ ਬਾਤਾਂ ਹੋਈਆਂ ਹੋਈਆਂ ਨੇ ਤੇ ਅੰਮਾ ਅਗਲੇ ਵੇਲੇ ਨਹੀਂ ਰਹਿ ਗਏ ਜਦੋਂ ਤੂੰ ਮੈਨੂੰ ਜ਼ਬਾਨ ਦਿੱਤੀ ਐ ਨਾ ਉਹਨਾਂ ਨੂੰ ਵੀ ਮੈਂ ਅਸੀਂ ਪਰਨਾਕ ਤੁਹਾਨੂੰ ਦੱਸਾਂ ਉਦੋਂ ਵੇਲੇ ਹੋਰ ਆਣ ਹੁਣ ਮੈਂ ਵੱਡੀ ਸਾਰੀ ਹੋ ਗਏ ਵੇਲੇ ਵੀ ਤਬਦੀਲ ਹੋ ਗਏ ਨੇ ਹੁਣ ਐਵੇਂ ਵੇਲੇ ਤਬਦੀਲ ਹੋ ਗਏ ਵੇਲੇ ਨਾ ਆਣ ਵੇਲੇ ਨਾ ਆਣ ਉਹ ਤਾਂ ਮੂੰਹ ਮਾਤ ਕਰਕੇ ਬਾਹਰ ਮੈਂ ਉਹਨਾਂ ਨੂੰ ਦੱਸਾਂ ਅੰਮਾ ਮੁੱਕਦੀ ਗੱਲ ਇਹ ਹੈ ਜਿਹੜੇ ਬੰਦੇ ਨੂੰ ਬੋਲਣ ਦੀ ਕਮੀਜ਼ ਕਾੜੀਆਂ ਨੇੜੇ ਕੀ ਲੱਗਦਾ ਯਕੀਨ ਨਹੀਂ ਕੋਈ ਕਿ ਨਾ ਰਿਸ਼ਤਾ ਦੀ ਦੇ ਸਕਦੇ ਨਹੀਂ ਤੂੰ ਤਾਂ ਡਾਕਟਰ ਹੈ ਚੁੱਪ ਕਰ ਵੇ ਤੂੰ ਹੁਣ ਤਮੀਜ਼ ਸਮਝਾ ਸਕਦਾ ਖਬਰਦਾਰ ਜੇ ਤੂੰ ਇਸ ਸ਼ੋਰ ਦੀ ਕਿਸੇ ਗਲਤ ਜਗ੍ਹਾ ਤੇ ਸ਼ਾਦੀ ਕੀਤੀ ਨਹੀਂ ਤਾਂ ਮੈਂ ਤੈਨੂੰ ਇਸ ਦੇਖ ਦੇ ਵਿੱਚ ਪਕਾ ਦੇਣਾ ਹੈ ਲੱਖ ਲਾਣਾ ਤੇ ਨੂੰ ਤਾਂ ਪਿਆ।
खैर ये गुरा बंद कर छड़े देग नहीं पकावनी। अच्छा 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 ये तुसी मंगनी करन आंदे पए ने? हां जी माई साबरा ने दी नाल जी जी जेड़ी हुण उतलू आई लख लाना तई ए की बकवास कर रहे हो जलील दे बच्चे आ ओ नाई तमीज च रह के बोल औकात चुबार नो ओ भाई उतलू आई ते मैं गल करदा पए ने ते मेनू एवें गल करन दी केड़ी लोड़ है ओ मैं तुहाडी इज्जत बचाई है उदलदी पए नु रोकया है ए बकवास की कीती जाने ने ना क्यों लत डाई खलोतेगा माई साबरा तू जानना हैगा जेड़ी जुबान नाल तू गल्ला कीती जाना ना तत्ती देख दे विच यो जुबान डोब दे सी ते नाल तेरा मुंह वी मैं आंदा पए चुप करके खलो मैं जदों ही गल कीती हक दी गल कीती और सच्ची गल कीती है लोकां दे मुंहां दे उत्ते कीती है हेलो ज्यादा सानू गल्ला ना कर उदलदी पई है ते साडी उदलदी पई है को तेरी तना ही उदलदी पई भाई बंदा ते तू भी बड़ा गैरतमंद लगदा पे जेड़ा उदली होई नु पे ना साडी उदलदी पई है बड़ा खुश हो के लख लाना ते जम्मण ते भी तू देख चात देख पकाइए तुसी अगा जाओ ताड़ी मेहरबानी इंदे नाल सिर खपास दा ताड़े सिर नु पीड़ चढ़ जासी देख इथे ही पकावणी है इथे ही टोया मारना है इथे पकावणी है और किने घरे लेके जाइए आपा आद घरे पकावणी गल है जेड़ी करदा पिया दाल च काला जरूर है ओए अब्बा भावे सारी दाल ही काली होवे ना मैनू तो पर नहीं मरदे हां भाई वाह वाह भाई वाह गैरतां वाले आ ओ तू तो फल ठड्डा है जिवें बर्फ होंदी अच्छा पर मैं ठड्डा तू तो नहीं ना तू आप गैरत जा पुत्र है इज्जत आई तेरी बड़ी हो गई है ओ कई चार है तो टोया मार एक गल लई बेगम ए छूर जेड़ा लाड़ा है एडा ठड्डा है ना मैं ना फाद के लिया के भी घरे बहा ले सी इज्जत नाल अल्ला खा ला रज के खा ला हां रज के खा ला चुप कर दे गा उन्होंने दी गल्ला नहीं शुरू कर पे तो कई लै टोया मार तो मैं तो सिर्फ उन्होंने दी गैरत चेक करदा पिया हां मसाले मसाले चाय ले आवे मैं इत्थे बना लई सा कर पराने आ छोटे अस्सलाम वालेकुम भैन साबरा वालेकुम सलाम बाबा बाबू बकवास की जांदा मैं की सुनदा पिया मेरी मां प्यो दा ही चलदा है आ ते उवें ऐसे ही करदे पिया तू टेंशन ना लाओ मोड़ चलाई रख खैर ठीक है बल्ले ओ तेरे बल्ले वाह गैरत वाले वाह जिंदाबाद।
बाद सौखी टेंशन ना लाए इन्हें परनीमन तेरा इश्क परनीमन तू बाद भी चलता रासी हाँ बिरादरी आवन जावन तो रहा है भैन भरावान वाला प्यार भी इन्हों का जरूर रासी गैरतान के पहाड़ आ इन्हों का भैन भरावान वाला इश्क नहीं है आशक मशूक वाला इश्क है शादी ब्याह वाला इश्क है यदि बकवास ना कर ऐसा कोई चक्कर नहीं बरादरी च गंदा ना करी सानू हां सही कहंदा पे है मेरा बंदा बाबू कुकी कोई चक्कर चुकर कोई नहीं ए आपस में पितरे रहन बहन बिरा है अच्छा अच्छा ठीक है अच्छा ठीक ने शादी तो पिछे छोड़ दे मोबाइल भी अति ना आवन दे पया नहीं तो फौरन बटाक काल काट के मार सी ए नाई आ घड़ी लबर लबर ना कर अम्मा मेरी गल सुन ला उन्हें जिक्र तो कर दिता फोन दा मैं शादी करती पई तेरे आखे ते फोन मैं जरूर रखना हुन मेरे दी ओना दी मर्जी तैनु मोबाइल देवन या ना देवन ए मैं ठेका कोई नहीं सनम तू टेंशन ना लाओ ए ना नाना तैनु मोबाइल ला दिता तो मैं तैनु मोबाइल ला देसा मैं जिंदा बैठा तो तू केड़े हिसाब च ला देसा मैं खुद ला के देसा आईफोन एडा वड्डा ए लिया वाले हिसाब ला देसी चुप करके बावे फोन भावे तू ला के दे तो भावे तू ला के दे मैं तो मोबाइल रखना बस लैद भी आया पुकी साहब जेडी कुड़ी ना शादी तो पहले मोबाइल मांगती पई है ना मेनू तो कोई चक्कर लगदा पिया जे चुप कर मेरी बनाई ते इल्जाम ना ला पई गंदी राना बेटा चलो मैं चल पया कल ही करके आ जाई मंगड़ी मेरी मंगनी का टाइम है रुसन रुसैमन का टाइम नहीं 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 अपने पियो नु कह तेरी मंगनी करके आ जाएगा सोनी बड़ी मैं तेरे गल ही कीती है आ जा और निकल जा पूरे खानदान दे विचो मेनू सिर्फ एक तू गैरत वाली लगदी पई ए सुन काले बताऊं दियां गल्लां यमन कटीटा तक तो आख छड़े गैरत हाल ही नहीं जागती पई अबा यमन कटीटा कई भला है बार बार आखी जांदा है यमन कटीटे नु प्यार मोहब्बत इश्क आखदे पुत्र ओनू नाले दूसरे लफाजा च कहंदे ने आशिकी मशूकी अच्छा शौकी है तैनू तेरी मां नसी हो दी कसम सही से दस रोला की है तोर खाचो मेरी मां मरी हुई है नसी हुई नहीं है चलो तेन मरी हो दी कसम साफ साफ गाल कर चलो मैं दस देना है केड़ा रोला शौकी है चला दे घर मैं कमाल कर दी चल घर चल चल कुछ बाय चलो बबो चल नहीं छुआरा इदे आ मेरी गाल सुन इदे आ इदे आ मेरी जरूरत है मैं दो गल्ला कर लवा नी छोरा मेरा मेरी भरजाई है मेरा विराह है बैठा मंगनी नहीं उमर पे दिन मेरी दीदी है तेन की मसला है शैतान मनिया खलोता है कोई तकलीफ नहीं ठीक है आप देख पकाने नहीं तो देख चाग ला जा माई साबरा चल सन देख पकावन दे जा देख पका ले सदा चावल पसा बांडे तस ले आ ओ मैं हुन एदे आंदा ही नहीं चल पका दे हुन और मुंह ना करी चल बेवकूफ एन पता ही नहीं सारी दिहाड़ी आग दे उते खड़ो खड़ो के इथे मैं 200 रुपया पकवाई लैके जानी ਇਦੂ ਮੈਂ ਜ਼ਰਾ ਜ਼ਬਾਨ ਖਲਾਵਣੀ ਹੈ ਉੱਥੇ ਜਨਾਬ ਕੰਮ ਹੋ ਜਾਣਾ ਤੇ 15,000 ਰੁਪਇਆ ਮੈਨੂੰ ਪਾ ਜਾਣਾ ਆ ਪਾ ਜਾਣਾ ਹੈਗਾ ਮਾਈ ਸਾਬਰਾ ਕੋ ਲਿੱਤਰ ਵੀ ਖਾ ਸਕਿਆ ਤੇ ਪਿੰਡ ਦੇ ਵਿੱਚ ਗੰਦਿਆ ਵੀ ਹੋਸੇ ਕਿਸੇ ਆਪਾਂ ਨੂੰ ਸਦਨਾ ਹੀ ਕੋਈ ਨਹੀਂ ਹੈਗਾ ਐ ਜਿਹੜੀ ਜ਼ਬਾਨ ਵੇਂਦੀ ਪਈ ਨਾ ਹੈ ਇਹ ਚਾਹਮਦੀ ਹੈ ਤੇ ਜਦੋਂ ਲਿੱਤਰ ਪਵਣ ਲੱਗਣ ਇਹਨੂੰ ਐਂ ਕਰ ਲਵਿੰਦਾ ਜਦੋਂ ਨਾ ਪਵਣੇ ਹੋਵਣ ਐਂ ਕਰ ਲਵਿੰਦਾ ਤੇ ਨਾਲ ਐਸ ਗਰੀਬ ਆਦਮੀ ਦੀ ਕੰਮ ਹੋਵਣ ਤੇ ਜੇ ਹੁੰਦਾ ਪਿਆ ਤਾਂ ਅੱਗੂ ਕਿਹੜੇ ਬੰਦੇ ਗੈਰਤਾਂ ਵਾਲੇ ਉਹ ਵੀ ਠੱਡੇ ਕੰਜਰ ਹੋ ਲੱਗਦੇ ਪੈਣ ਮੈਨੂੰ ਤੈਨੂੰ ਕੰਜਰ ਲੱਗਦਾ ਪੈਣ ਆਈਡੀਆੜੀ ਮੋੜ ਕੇ ਮੁੱਛਾਂ ਉਹਨਾਂ ਦੀਆਂ ਆ ਤੂੰ ਮੋੜ ਕੰਜਰ ਵੇਖੇ ਨਹੀਂ ਐਣ ਜਦੋਂ ਤੂੰ ਕੰਜਰ ਵੇਖਸਾ ਤੈਨੂੰ ਪਤਾ ਲੱਗ ਸਹੀ ਉਹਨਾਂ ਦੀਆਂ ਮੁੱਛਾਂ ਕੰਨਾਂ ਨਾਲ ਲੱਗੀਆਂ ਆਉਂਦੀਆਂ ਐਣ ਚੱਲ ਠੀਕ ਹੈ ਤੂੰ ਇਹ ਤੇ ਫਿਰ ਮਾਮਲਾ ਸਿੱਧਾ ਪਤਰਾ ਕਰ ਲੈ ਮੈਂ ਤਾਂ ਦੇਖ ਚੱਕ ਜਾਂਦੀ ਪਿਆ ਗਿਆ ਦੇਖ ਚੱਕ ਨਾ ਜਾ ਇੱਥੇ ਦੇਖ ਦੇ ਕੋਲ ਖੜੋ 2 ਮਿੰਟ ਵਾਸਤੇ ਚੱਲ ਆ ਮੇਰੇ ਨਾਲ ਆ ਪੈਸੇ ਪੱਤ ਮੈਨੂੰ ਕੋਈ ਜ਼ਰੂਰਤ ਨਹੀਂ ਆਪੇ ਤੇ ਨਾਲ ਇਹ ਵਿੱਚ ਕਾਲਾ ਤੂੰ ਬਹਿ ਕੇ ਜੇ ਪਾਪੀ ਪਰੇਸ਼ਾਨ ਨਾ ਹੋ ਹਸਤੀ ਖੇੜਦੀ ਕਰ ਸ਼ਗਨ ਅੱਛਾ ਚਲੋ ਠੀਕ ਹੋ ਗਿਆ ਭੈਣ ਸਾਬਰਾ ਕਰ ਦਿੰਦੇ ਲੈ ਵੀ ਪੁੱਤਰ ਕੋ ਆ ਮੁੰਦਰੀ ਰਾਤ ਕਰ ਮੈਂ ਕਿਹੜਾ ਹੱਥਾਂ ਤੇ ਬਈ ਚੱਕੀਆਂ ਵਟਣੀਆਂ ਨੇ ਉਹਨੇ ਇਹ ਤੋਂ ਕੰਗਲਾ ਛੋੜੀ ਹੈ ਹਾਂ
ਨਾਵੇਂ ਲਿਖੇ ਗਏ ਐਲਾ ਭੈਣ ਸਾਹਿਬਰਾ ਸ਼ਗਨ ਦੇ ਵਿੱਚ ਇਹ ਸੂਟ ਲਿਆਂਦਾ ਬਿਸਮਿਲਲਾ ਤੇ ਇਹ ਮਠਿਆਈ ਹੈ ਤੇ ਚੌਧਰੀ ਸਾਹਿਬ ਤਲੀ ਧਰੇਵਾ ਕਰੋ ਇਹ ਮੇਰੀ ਮਾਂ ਦੀ ਪਸੰਦ ਦਾ ਸੂਟ ਹੈ ਉਸ ਆਖਿਆ ਮੈਂ ਆਪ ਦੀ ਨੌ ਵਾਸਤੇ ਆ ਲੈਣਾ ਇਹ ਕਿੰਨੇ ਨੇ 50,000 ਅੱਛਾ ਮਾਸ਼ਾਅੱਲਾ ਤੁਸੀਂ ਆਪ ਹੀ ਰੱਖੋ ਲੈ ਮਿਲਦੀ ਅੱਜ ਤਾਂ ਤੂੰ ਸਾਡੀ ਨੌ ਹੈ ਮਾਸ਼ਾਅੱਲਾ ਮਾਸ਼ਾਅੱਲਾ ਉੜੀ ਵੇ ਮਸਕਾਨ ਹੈ ਕੋ ਗਾਵਣ ਸ਼ਾਵਣ ਕਰ ਕੁਝ ਗਾਦੀ ਤਾਂ ਭੱਲਾ ਖੁਸ਼ੀ ਦਾ ਦੇ ਸੰਭਾਲ ਲੈ ਉਹ ਮੱਠੇ ਆਈ ਵੀ ਹਾਂ ਮਾਸ਼ਾਅੱਲਾ ਸੋਹਣਾ ਸੋੜ ਲਿਆ ਨਾ ਸ਼ਗਨਾ ਦਰ ਤਾਂ ਯਾਰ ਮਸਕਾਨ ਹੈ ਭੈਣ ਸਾਬਰਾ ਇਸ ਖੁਸ਼ੀ ਦੇ ਮੌਕੇ ਤੇ ਤੂੰ ਗਾ ਤੇ ਮੁਸਕਾਨ ਨੱਚਦੀ ਏ ਤੇ ਤੇਰਾ ਗਾਣ ਚ ਸਾਥ ਮੈਂ ਦੇਨੀ ਆ ਠੀਕ ਹੋ ਗਿਆ ਬਾਬੀ ਉੱਠ ਵੇ ਮੁਸਕਾਨ ਤੇ ਨਾਚ ਟੱਪ ਲੁੱਡੀ ਹੈ ਜਮਲੋ ਪਾਓ ਲੁੱਡੀ ਹੈ ਜਮਲੋ ਦੁਨੀਆ ਤੇ ਪਿਆਰ ਮਿਲੇ ਕੋਈ ਦਿਲਦਾਰ ਮਿਲੇ ਆਂਦਾ ਸਵਾਦ ਗੱਲ ਬਾਤ ਦਾ ਤੇ ਕੁੱਤੇ ਨਾ ਹੀ ਅੱਗੇ ਤੂੰ ਕਹਦੇ ਕਿਤੇ ਵੜ ਕੇ ਆ ਕੇ ਜਾ ਕੇ ਦੇਖ ਬਕਾ ਮਾਰ ਤੁਸੀਂ ਇੱਥੇ ਨਾਚੇ ਟਾਪੇ ਨਾ ਕਰੋ ਅਛਰ ਦੀ ਮਾਂ ਇਸ ਨੌਜਵਾਨ ਦੇ ਹੱਥ 'ਚ ਫੜਾਓ ਜਿਹੜਾ ਵਿਚਾਰਾ ਰੋਂਦਾ ਫਿਰਦਾ ਇਹਦੀ ਖਾਤਰ ਖੁਦਕਸ਼ੀ ਕਰਨ ਜਾਊ ਰੇਲ ਗੱਡੀ ਤੇ ਇਹ ਤਾਂ ਹੁਣ ਮੰਗਣੀ ਹੋ ਗਈ ਹੈ ਨਹੀਂ ਟੁੱਟ ਸਕਦੀ ਤੂੰ ਆਪਦੀ ਭੈਣ 'ਚ ਦੇ ਓ ਮਾਈ ਹੋਸ਼ ਨਾਲ ਗੱਲ ਕਰ ਅਸੀਂ ਗੈਰ ਬਿਆਦਰੀ 'ਚ ਰਿਸ਼ਤਾ ਨਹੀਂ ਕਰਦੇ ਵੇ ਬੂੜਾ ਕੇ ਮੇਰੀ ਬਿਲਾਦਰੀ 'ਚ ਕਿਉਂ ਟਾਂਗ ਡਾਏ ਖੁਰਦਾ ਇੱਥੇ ਦਿੱਤਰ ਖਾਂਦਾ ਜਾਣੇ ਤੇ ਬਾਹਰ ਜਾ ਕੇ ਮਿੰਤਾ ਕਰ ਲੈਣਾ ਹੁਣ ਮਿੰਤਾ ਨਾ ਕਰਸਾਂ ਤੇ ਨਾਲੇ ਤੁਹਾਡੀ ਬਿਆਦਰੀ ਦਾ ਰਿਸ਼ਤਾ ਤੁਹਾਡੇ ਕੋਲ ਲੈ ਕੇ ਆਇਆ ਖੁਰਦਾ ਕੋਈ ਗੈਰ ਕੋਈ ਨਹੀਂ ਸ਼ੇਰ ਦਾ ਸੱਕਾ ਪਿਤਰੇਰ ਹੈ ਸੱਕਾ ਪਿਤਰੇਰ ਇਹਨਾਂ ਦਾ ਤਾਂ ਖੂਨ ਵੀ ਇੱਕ ਹੈ ਵੇ ਕਾਕਾ ਤੂੰ ਜਿਹੜੀ ਗੱਲ ਹੈਗੀ ਉਹ ਰੜੇ ਤੇ ਕਿਉਂ ਨਹੀਂ ਚੜਾਉਂਦਾ ਪਿਆ ਭੈਣ ਸਾਹਿਬਰਾ ਤੂੰ ਕਿਉਂ ਨਹੀਂ ਗੱਲ ਨੂੰ ਰੜੇ ਤੇ ਚੜਨ ਦਿੰਦੀ ਵੇ ਛੁਆ ਰੱਖ ਚੜਾ ਗੱਲ ਲਾ ਚੜਾ ਰੜੇ ਤੇ ਕਿਵੇਂ ਚੁੱਪ ਕਰਕੇ ਖਲੋਤਾ ਹੈ ਉਹ ਤਾਂ ਦੋਵੇਂ ਬਹਿਣ ਬਿਰਾ ਹੈ ਤੂੰ ਐਵੇਂ ਮੈਂ ਪਾਸ ਕੀਤੀ ਜਾਣਾ ਓ ਮਾਈ ਜੀ ਇਹ ਬਹਿਣ ਬਿਰਾ ਹੈ ਨਾ ਤੈਨੂੰ ਆਖ ਮੋੜਨ ਦੇ ਸਿਰ ਤੇ ਹੱਥ ਰੱਖ ਕੇ ਉਹਨੂੰ ਆਖੇ ਮੇਰੀ ਬਹਿਣ ਹੈ ਤੇ ਸ਼ੌਕੀ ਮੇਰਾ ਪੁੱਤਰ ਰੱਖ ਬਹਿਣ ਦੇ ਸਿਰ ਦੇ ਉੱਤੇ ਹੱਥ ਨਾ ਚਾਚੀ ਨਾ ਇਹ ਹੱਥ ਵੱਢੀ ਤਾਂ ਸਕਦਾ ਇਹਦੇ ਸਿਰ ਤੇ ਨਹੀਂ ਆ ਸਕਦਾ ਤੇ ਨਾ ਇਹ ਸੋਚੀ ਪਈ ਓਏ ਅੱਬਾ ਮੈਨੂੰ ਸਾਰੀਆਂ ਦੀ ਸਮਝ ਆ ਗਈ ਹੈ ਮੇਰੇ ਨਾਲ ਪਰਨੀ ਵੀ ਗਈ ਨੇ ਇਸ ਮੇਰੇ ਕੋਲ ਟਿਕਣਾ ਕੋਈ ਨਹੀਂ ਓਏ ਮੈਂ ਲੈਂਦਾ ਹੀ ਨਹੀਂ ਹੁਣ ਹਾਂ ਕੁੱਤੀ ਸਾਹਿਬ ਹੁਣ ਦੱਸੋ ਹੁਣ ਗੱਲ ਆਈ ਪਈ ਹੈ ਨਾ ਰੜੇ ਤੇ ਹੁਣ ਚੁੱਪ ਕਰਕੇ ਵੇ ਬੁੱਤ ਬਣ ਕੇ ਖਲੋਤੇ ਰਹੋਗੇ ਜਾਂ ਮੂੰਹਾਂ ਵੀ ਕੁਝ ਪੁੱਟਾਓਗੇ ਮੰਗਣੀ ਤੋੜ ਤੇ ਚੱਲ ਘਰੇ ਚਲੀ ਵੇ ਬਲਾਵਾ ਕੁੱਕੀ ਆ ਵੇਖਣਾ ਨਾ ਬਹਿਣ ਨੂੰ ਛੱਡ ਕੇ ਜਾ ਆਪਾਂ ਬਹਿਣ ਵੇ ਰਲਦੇ ਪਏ ਆ ਮੈਨੂੰ ਨਾ ਫੋੜੋ ਬਲਾ ਨਹੀਂ ਰਲਦਾ ਇਹ ਬਦਨਾਮੀ ਦੀ ਫੰਡ ਮੈਂ ਸਿਰ ਤੇ ਨਹੀਂ ਰੱਖਦਾ ਆਦੇ ਕੋਲ ਰੱਖ ਵੇ ਪੁੱਤਰ ਬਰਾਣੀ ਅੰਦਰ ਪੈਸੇ ਅੰਗੂਠੀ ਲਾ ਅੱਲਾ ਰਮੁੰਦਰੀ ਹੁਣ ਨਵੀਆਂ ਪਾਣੀ ਚਲੋ ਚੱਲ ਐ ਲੰਮਾ ਚਲੋ ਠੀਕ ਹੈ ਹਲਾ ਬਹੁਤ ਸੋਹਣੀ ਕੀਤੀ ਹੈ ਤੁਸੀਂ ਸਾਡੇ ਨਾਲ ਤੋੜ ਸਦਾ ਕੇ ਬੇਇੱਜ਼ਤ ਕਰ ਲਿਆ ਨੇ ऐसी मजीद फनी वीडियोस देखने के लिए हमारे चैनल रचनावी टीवी को सब्सक्राइब करें।